नानक नाम चढ़दी कला तेरे भाणे सरबत दा भला। वेलकम टू द स्पिरिचुअल जर्नी दर्शन सागर। तो आप जी का धन्यवाद है। तो मैं बहुत बहुत आप जी का शुक्रगुजार हाँ कि आप जो इस चैनल में देखते हो, महाराज दी गल्लां सुनते हो, तो अपने सवाल भेजते हो, तो मैं कोशिश करता उन्होंने आंसर देन नू, जिन्नी क मेरे को नॉलेज है, जिन्ना क मैं महाराज जी को सीखा है। मैं कोशिश करदा कि पुराने तो पुराने सेवादार महाराज के सेवक आप जी दे कोल लैके आण नू, ते लभना मुश्किल हुंदा, कई बार लभ जांदे ने पर उन्हां कोल टाइम नहीं हुंदा। ते अज साडे नाल ने साडे बीजी मिसिज कलवंत कौर दानी, ते इन्हां नू पुछदे आ कि वी इह महाराज जी दी शरण च किद्दां आए, ते की ओह कारण बनिया कि जो इन्हां नू महाराज जी ने बुलाया। बीजी नानक नाम चढ़दी कला तेरे भाणे सरबत दा भला। वेलकम टू द स्पिरिचुअल जर्नी। बहुत बहुत खुशी हुई अज तुसी टाइम कढ़िया। अच्छा, सब तो पहलो ये दसो कि आप जी दा जन्म किथे होया सी? मेरा जन्म होया ननकाने साहिब। अच्छा, रब दी धरती ते? हाँ, श्री गुरु नानक देव जी दी जन्म भूमि ते आप जी दा भी जन्म होया। yeah, हां जी। ते फिर तुसी किस तरह इंग्लैंड किस तरह आए? इंग्लैंड से अफ्रीका तो आए ना। तुसी इंडिया तो अफ्रीका चले गए? ठीक है, इंडिया तो अफ्रीका चले गए। हाँ, ते अफ्रीका तो फिर इंग्लैंड आए? अफ्रीका से इंग्लैंड आ गए। हाँ, कदों सबब बनिया जदों तुसी महाराज जी कोल आए, किस तरह आए, किन्ने दस्या? अफ्रीका तो इन्हां दा फ्रेंड जानदा सी इन्हां नूं, नाम धरी सी, ते कहिंदा वी इत्थे किसान तां आए होए आ, ते इन्हां दस्या वी संत आए होए ने। अच्छा, मैं सुन लिया। फिर एक दिन कहिंदे आ चल हे दर्शन करके आई। मैं क्या अपना दिमाग ठीक नहीं, लोकां मगर भजे। फिर चलो जी, हो गया, टाइम निकल गया थोड़ा। फिर दूसरी बारी फिर कहिंदे चल। मैं सोचे चल कोई नहीं, मैं तैयार हाँ, चलो। मैं कहा चलो जी, मैं आँदी। अच्छा जी, असीं वैन च बैठे, साढ़े वॉक्सवैगन वैन होंदी सी, ये वैन चलांदे पए आ। मैनू नहीं पता कित्थे जांदे कित्थे नहीं जांदे। रस्ते च थोड़ा जिहा रुके, मैनू थोड़ा उतरना पिया, ते मुड़ के बैठ गए। वैन स्टार्ट कीती, ते वैन च स्टार्ट कीती, ते सामने दर्शन होण डे गुरु नानक देव जी दे। आप जी नू दर्शन हो रहे हैं श्री गुरु नानक देव जी दी जो। हाँ, गुरु नानक देव जी दी ये दर्शन हो रहे हैं स्क्रीन दे सामने, वैन दी स्क्रीन दे सामने, जिसमें बैठी हो दे सामने गुरु नानक देव जी दे दर्शन हो रहे हैं। ते मेरे ना गल्ला करी जांदे आ, ते मैं हूँ हाँ करी जानी आ, ते मेरा तो ध्यान होर पासे सी। मैं हूँ महाराज नू देखा जा इन्हां दी गल्लां सुणा। चलो, मैनू नहीं पता की गल सी की नहीं। चलो जी, ऐसा गल्ला करते करते मैनू नहीं पता किधरों किधर किधर ना जाके जिसे वैन रोकी ना, तो अलोप हो गए गुरु नानक देव जी, अलोप हो गए। मैं चलो ठीक है, ऐदा ही मैं शुरू तो हैगी है सीधी साधी। किथे लेके आए सी तुहानू? अलोप हो गए गुरु नानक देव जी, अलोप हो गए। अच्छा, फिर अंदर आ गए। अंदर एक पासे लेडी औरतां बैठिया सी, एक पासे आदमी बैठे सी। ते मैं बड़ी बैठे ने कि इन्होंने पूछना महाराज नूं। मैं कहनी ठीक है, मैं करा के पूछना। मैं उरे बह गई बुए च बह गई, ते महाराज उपरों आए। वो मेरे ना छू के
ਗੱਦੀ ਤੇ ਜਾ ਕੇ ਬਹਿ ਗਏ। ਗੱਦੀ ਤੇ ਬੈਠ ਗਏ ਸੀ ਮੇਰੇ ਵਿਰਲਾਪ ਏਦਾਂ ਅੱਖਾਂ ਚ ਪਾਣੀ ਏਦਾਂ ਜਦੋਂ ਚਮਕ ਚਮਕ ਵਗਣ ਲੱਗ ਪਿਆ। ਮੈਂ ਕਹਿੰਦੀ ਆ ਵੀ ਇਹ ਲੋਕੀ ਕੀ ਕਹਿਣਗੇ, ਰੋਂਦੀ ਪਈ। ਮੈਂ ਫਟਾਫਟ ਆਪਣੇ ਆਪ ਨੂੰ ਕੰਟਰੋਲ ਕੀਤਾ ਤੇ ਮੈਂ ਅੱਖਾਂ ਪੂੰਝੀਆਂ, ਠੀਕ ਹੈ ਹੁਣ ਇਹ ਅੱਗੇ ਜਾ ਕੇ ਬੈਠ ਗਏ। ਇਹਨਾਂ ਨੂੰ ਪੁੱਛਣਾ ਸੀ ਇਹ ਮੈਨੂੰ ਲੈ ਕੇ ਆਏ ਸੀ, ਤੇ ਮੈਂ ਕਿਹਾ ਮੈਂ ਕਿਹੜਾ ਕੋਈ ਪੁੱਛਣਾ, ਮੈਂ ਪੱਟੀ ਟੀ ਵਸਤੇ। ਕਹਿੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਇਸ਼ਾਰਾ ਕੀਤਾ ਮੈਂ ਉੱਧਰ ਦਿਲ ਚਾਈ। ਮੈਂ ਕਿਹਾ ਲੋਕੀ ਕਹਿਣਗੇ ਆਦਮੀ ਸੱਦਦਾ ਪਿਆ ਤੇ ਹਿਲਦੀ ਨੀ। ਮੈਂ ਜਾ ਕੇ ਬਹਿ ਗਈ, ਜਾ ਕੇ ਬਹਿ ਗਈ ਤੇ ਉਹਨਾਂ ਨਾਲ ਜਿਹੜੀ ਗੱਲਬਾਤ ਹੋ ਚੁੱਕੀ ਸੀ, ਇਹਨਾਂ ਦਾ ਕੜਾ ਲੁਆਇਆ ਤੇ ਉਹ ਵਾਪਸ ਪਵਾਇਆ ਤੇ ਪਤਾ ਨੀ ਕਿੱਦਾਂ ਦੱਸਿਆ ਵੀ ਟਾਈਮ ਥੋੜਾ ਰਹਿ ਗਿਆ। ਚਲੋ ਜੀ, ਤੇ ਮਹਾਰਾਜ ਮੈਨੂੰ ਕਹਿੰਦੇ ਪੁੱਛੋ, ਮੇਰੇ ਮੂੰਹ ਇਹੋ ਨਿਕਲੀ ਤੁਸੀਂ ਜਾਣੀ ਜਾਣੋ। ਚਲੋ ਜੀ, ਮਹਾਰਾਜ ਨੇ ਇਹਨਾਂ ਨੂੰ ਜਲਦੀ ਬੋਤਲ ਦਿੱਤੀ। ਹੋਰ ਕਿੰਨੀਆਂ ਗੱਲਾਂ ਇਹਨਾਂ ਹੋਈਆਂ ਮੈਨੂੰ ਨੀ ਪਤਾ। ਸੋ ਇਹਨਾਂ ਦਾ ਕੜਾ ਲਵਾ ਕੇ ਮਹਾਰਾਜ ਜੀ ਨੇ ਹੱਥ ਚ ਫੜ ਕੇ ਫਿਰ ਇਹਨਾਂ ਨੂੰ ਫਿਰ ਪਵਾਤਾ ਤੇ ਕਿਹਾ ਕਿ ਟਾਈਮ ਥੋੜਾ। ਹਾਂਜੀ, ਅੱਛਾ ਮੈਨੂੰ ਜਿਹੜੇ ਲਾਗੇ ਸੁਣਦੇ ਸੀ ਨਾ ਮਹਾਰਾਜ, ਇਹ ਆ ਕਿ ਉਹ ਓਨੀ ਕੀ ਗੱਲ ਦੂਸਰੇ ਦੇ ਕੰਨ ਚ ਪੈਣ ਦਿੰਦੇ ਜਿੰਨੀ ਕੋਈ ਸਹਿ ਸਕਦਾ। ਮੈਂ ਤੈਨੂੰ ਦੱਸਾਂ, ਅੱਛਾ ਮੈਂ ਜਦੋਂ ਗਈ ਸੀ ਮੈਂ ਕਿਹਾ ਵੀ ਤੁਸੀਂ ਜਾਣੀ ਜਾਣੋ, ਮੈਨੂੰ ਤਾਂ ਕੋਈ ਹੋਰ ਵਰਡ ਆਇਆ ਨੀ, ਮੈਂ ਪੁੱਛਣਾ ਹੀ ਨੀ ਸੀ ਕੁਛ। ਚਲੋ ਜੀ, ਇੰਨੀ ਗੱਲ ਕਹੀ, ਮਹਾਰਾਜ ਨੇ ਇਹਨਾਂ ਨੂੰ ਜਲ ਦੀ ਬੋਤਲ ਦਿੱਤੀ, ਮੈਨੂੰ ਹੀ ਜਲ ਦੀ ਬੋਤਲ ਦਿੱਤੀ। ਮੇਰੀ ਬੋਤਲ ਦੇ ਵਿੱਚ ਮਹਾਰਾਜ ਆਪਣੇ ਮੂੰਹ ਵਿੱਚ ਚਿੱਤ ਕੇ ਪਤਾ ਨੀ ਮਿਸ਼ਰੀ ਬਦਾਮ ਨੱਚ ਜੋ ਵੀ ਸੀ ਪ੍ਰਸ਼ਾਦ, ਉਹ ਮੇਰੀ ਬੋਤਲ ਚ ਪਾਇਆ ਆਪਣੇ ਚਿੱਤ ਕੇ ਆਪਣੇ ਮੂੰਹ ਚਿੱਤ ਜਲ ਦੀ ਬੋਤਲ ਚ ਪਾਤਾ, ਮੇਰੀ ਜਲ ਦੀ ਬੋਤਲ ਚ ਪਾਤਾ। ਚਲੋ ਠੀਕ ਆ, ਏਦਾਂ ਜੀ ਭੋਗ ਪੈ ਗਿਆ, ਵਾਪਸ ਆ ਗਏ ਘਰਾਂ ਨੂੰ। ਘਰਾਂ ਨੂੰ ਆ ਗਏ ਤੇ ਇਹਨਾਂ ਦੀ ਬੋਤਲ ਤੇ ਮੈਂ ਫਰਿੱਜ ਚ ਰੱਖ ਦਿੱਤੀ। ਅਸੀਂ ਖਾਂਦੇ ਪੀਂਦੇ ਸੀ ਸਾਰੇ, ਸਾਨੂੰ ਪਤਾ ਨੀ ਸੀ ਕੀ ਵੀ ਛੱਡਣਾ ਜਾਂ ਨਹੀਂ ਛੱਡਣਾ, ਕੀ ਖਾਣਾ ਕੀ ਨਹੀਂ। ਤੇ ਮੈਂ ਆਪਣੀ ਬੋਤਲ ਤੇ ਫੜ ਕੇ ਹਿੱਕ ਨੂੰ ਲਾ ਕੇ ਖੜੀ ਹੋ ਗਈ ਫਰਿੱਜ ਦੇ ਕੋਲ, ਇਹਨਾਂ ਦੀ ਬੋਤਲ ਫਰਿੱਜ ਚ ਰੱਖ ਦਿੱਤੀ ਤੇ ਆਪਣੀ ਬੋਤਲ ਫੜ ਕੇ ਨਾ ਪਤਾ ਨੀ ਕੀ ਹਿੱਕ ਨੂੰ ਲਾ ਕੇ ਖੜੀ ਰਹੀ। ਮੈਂ ਕਿਹਾ ਇਹ ਕਿ ਮੇਰੇ ਠੀਕ, ਇਹਨੇ ਵੀ ਮੈਂ ਰੱਖਦਾ ਵਾਪਸ, ਮੈਂ ਉਹ ਵੀ ਮੇਰੀ ਬੋਤਲ ਰੱਖ ਦਿੱਤੀ। ਚਲੋ ਜੀ, ਏਦਾਂ ਹੀ ਬਸ ਇਹ ਆਉਣ ਜਾਣ ਲੱਗ ਪਏ। ਫਿਰ ਇਹਨਾਂ ਨਾਲ ਮੈਨੂੰ ਹੀ ਆਉਣਾ ਜਾਣਾ ਪਿਆ, ਹੈਨਾ, ਜਿੱਥੇ ਵੀ ਸਤਸੰਗ ਹੋਣਾ ਕੁਛ ਹੋਣਾ ਇਹਨਾਂ ਨੇ ਉੱਥੇ ਜਾ ਪਹੁੰਚਣਾ। ਪਰ ਤੁਹਾਨੂੰ ਕਦੀ ਏਦਾਂ ਨੀ ਮਹਿਸੂਸ ਹੋਇਆ ਜਿੱਦਾਂ ਤੁਹਾਨੂੰ ਜਦੋਂ ਤੁਸੀਂ ਆਏ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਹੀ, ਮਹਾਰਾਜ ਨੂੰ ਦੇਖਣ ਤੋਂ ਪਹਿਲਾਂ ਹੀ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਚਲੋ ਦਰਸ਼ਨ ਹੋਏ, ਤੇ ਜਦੋਂ ਤੁਸੀਂ 190 ਹੈਮਸਰ ਰੋਡ ਤੇ ਆਏ ਤੇ ਉਹ ਅਲੋਪ ਹੋ ਗਏ, ਤੇ ਉਸ ਤੋਂ ਬਾਅਦ ਜਦੋਂ ਆਉਂਦੇ ਜਾਂਦੇ ਸੀ ਉਦੋਂ ਕੋਈ ਮਹਿਸੂਸ ਨਹੀਂ ਹੋਇਆ ਕਿ ਉਹ ਇਹਦੇ ਨਾਲ ਕੀ ਕਨੈਕਸ਼ਨ ਹੋ ਸਕਦਾ ਇਹ ਬਾਬਾ ਜੀ? ਮੈਂ ਦਿਲ ਚ ਕਦੀ ਨਹੀਂ ਸੀ ਸੋਚਿਆ ਬਾਬਾ ਜੀ ਹੁੰਦੇ ਆ। ਅੱਛਾ, ਪਤਾ ਨਹੀਂ, ਮੈਂ ਬਹੁਤ ਸਿੰਪਲ ਏਦਾਂ ਹੀ ਸੀ ਨਾਰਮਲ ਜੀ, ਬਸ ਉਹਦੇ ਜਨ ਦੀ ਗੱਲ ਹੋਈ ਮੈਂ ਉਹੀ ਦੱਸੀ ਆ ਜੀ। ਫਿਰ ਆਉਂਦੇ ਜਾਂਦੇ ਰਹੇ, ਫਿਰ ਰੁੱਕ ਦੀ ਲੋੜ ਸੀ ਨਾ, ਇਹਨਾਂ ਨੇ ਇੱਕ ਡੇਰਾ ਲਿਆ ਮਹਾਰਾਜ ਨੇ ਸਤਸੰਗ ਕਰਨ ਵਾਸਤੇ। ਸਕੂਲ ਹੁੰਦਾ ਸੀ ਰੁਕਰੀ ਰੋਡ ਤੇ, ਉੱਥੇ ਹੋਲ ਚ ਕਰਦੇ ਸਤਸੰਗ। ਹਾਂ, ਉੱਥੇ ਮਤਲਬ ਉੱਥੇ ਹੋ ਲਿਆ ਤੇ ਹੁਣ ਮੈਂ ਗਈ ਸੀ ਉੱਥੇ। ਨਹੀਂ ਪਤਾ ਇਹਨਾਂ ਦੀ ਬਾਤ ਦੀ ਗੱਲ ਹੈ, ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ। ਵੈਸੇ ਇਹਨਾਂ ਦਾ ਟਾਈਮ ਥੋੜਾ ਸੀ, ਜਿੱਦਾਂ ਵੀ ਹੈਗਾ ਸੀ ਹੋ ਗਿਆ ਹੈ। ਅੱਛਾ, ਉੱਥੇ ਗਏ ਤੇ ਮੈਂ ਜੁੱਤੀਆਂ ਵਿੱਚ ਪਈ ਸੀ, ਮੇਰੀ ਆਦਤ ਨਹੀਂ ਸੀ, ਮੇਰੀ ਜੁੱਤੀ ਹਮੇਸ਼ਾ ਗਵਾਚ ਜਾਂਦੀ ਹੁੰਦੀ ਸੀ, ਮੈਨੂੰ ਪਤਾ ਨੀ ਕਿਉਂ। ਉੱਥੇ ਜੁੱਤੀਆਂ ਵਿੱਚ ਮੈਂ ਜੁੱਤੀ ਲਾਈ ਤੇ ਮੈਨੂੰ ਨੀ ਪਤਾ ਮਹਾਰਾਜ ਪਿੱਛੇ ਆਉਂਦੇ ਪਏ ਸੀ। ਮਹਾਰਾਜ ਮੇਰੇ ਨਾ ਉਂਗਲ ਖੋਗੀ ਪਿੱਛੇ, ਮੇਰੀ ਬੈਕ ਤੇ ਉਂਗਲ ਲਾਈ। ਅੱਛਾ, ਆਪ ਅੱਗੇ ਲੰਘੇ। ਅੱਛਾ, ਮੈਂ ਕਿਹਾ ਚਲੋ ਠੀਕ ਹੈ। ਮੈਂ ਮੁੜ ਕੇ ਦੇਖਿਆ, ਮੈਂ ਕਿਹਾ ਮਹਾਰਾਜ। ਅੱਛਾ, ਮੈਂ ਜਾ ਕੇ ਪੰਗਤ ਤੇ ਬਹਿ ਗਈ, ਮਹਾਰਾਜ ਵੀ ਗੱਦੀ ਤੇ ਬਹਿ ਗਏ। ਪਰ ਉਸ ਟਾਈਮ ਤੇ ਮੈਨੂੰ ਜੋ ਖਿਆਲ ਆ ਰਿਹਾ ਸੀ, ਮੈਨੂੰ ਜੋ ਉਹਨਾਂ ਚ ਦਿਖ ਰਿਹਾ ਸੀ, ਪਤਾ ਨੀ ਮੇਰਾ ਖਿਆਲ ਸੀ, ਮੈਨੂੰ ਸ਼ੇਸ਼ਨਾਗ ਦਿਸਦੇ ਸਨ। ਅੱਛਾ ਜੀ,
ਵਾਹ, ਉਹਨਾਂ ਦਾ ਰੂਪ ਤੁਹਾਨੂੰ ਦਿਖ ਰਿਹਾ ਸੀ। ਹੁਣ ਚਲੋ ਮੈਨੂੰ ਤੇ ਕੋਈ ਨੀ ਪਤਾ, ਮੇਰੇ ਖਿਆਲ ਇਹਨੇ ਕਿ ਸੱਚੀ ਹੈ, ਹਨਾ, ਇਹ ਮੇਰੇ ਖਿਆਲ ਹੀ ਹੈ ਜਾਂ ਸੱਚੀ ਹੈ ਇਹ ਮੈਨੂੰ ਨਹੀਂ ਪਤਾ। ਤੇ ਚਲੋ ਏਦਾਂ ਹੀ ਆਉਂਦੇ ਜਾਂਦੇ ਰਹੇ ਸਤਸੰਗ ਹੋਣਾ, ਚੱਲ ਨਿਆਣੇ ਵੀ ਜਾਣ ਲੱਗ ਪਏ, ਮੈਂ ਵੀ ਮੇਰਾ ਵੀ ਉੱਥੇ ਜਾਣਾ ਹੋ ਗਿਆ। ਇਹ ਸੀ ਜੀ ਸਾਡੇ ਬੀਜੀ ਕੁਲਵੰਤ ਕੌਰ ਦਾਨੀ ਜੀ, ਤੇ ਕੁਛ ਕੀ ਕਹਿੰਦੇ ਆ ਕਿ ਸਮੇਂ ਦੀ ਤੇ ਘੱਟ ਕਰਕੇ ਜ਼ਿਆਦਾ ਪੂਰਾ ਨਹੀਂ ਕਰ ਸਕੇ, ਤੇ ਬਾਕੀ ਇਹਨਾਂ ਨਾਲ ਫਿਰ ਗੱਲਬਾਤ ਕਰਾਂਗੇ ਤੇ ਗਾਂ ਦੀ ਜਰਨੀ ਜੋ ਹੈ ਇਸ ਤੋਂ ਬਾਅਦ ਇਹਨਾਂ ਕੋਲ ਪੁੱਛਾਂਗੇ ਬੀਜੀ ਕੋ। ਤੇ ਅੱਜ ਦੇ ਲਈ ਇੰਨਾ ਹੀ, ਤੇ ਦੇਖਦੇ ਰਹਿਣਾ ਸਪਿਰਚੁਅਲ ਜਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਧੰਨ ਗੁਰਦਸ਼।